अस्सलामवालेकुम जी एंड प्यार भरी सत श्री अकाल आदाब। मैं हाँ थोड़ा अपना होस्ट शाहिद शबीर बाबा जी और तुसी देख रहे हो खालसा राज फुटस्टेप्स इन पाकिस्तान खोरे सच 47 दे ते नवा प्रोग्राम विछोड़ा। जी हाँ जी, विछोड़ा की है? विछोड़ा है कि जिन्ना लोगों ने अपना घर बार 47 दे विच छड़ के ते नॉर्थ वैसट पंजाब तो या सेंट्रल पंजाब तो ईस्ट पंजाब वाली साइड ते चले गए सन, उन्हां वास्ते एक खसूसी प्रोग्राम है। तो तुसी ये प्रोग्राम नूं कित्थे देख सकते हो? सब तो पहले तो तुसी देखोगे रेडियो साडे आला और वैब टीवी साडे आला दे उत्ते न्यूजीलैंड तो, फिर उस तो बाद तुसी देखोगे शाहिद शबीर ऑफिशियल यूट्यूब भी और फेसबुक दे उत्ते भी। तो सो कीप इन टच, और अगर प्रोग्राम चंगा लगे और अगर तुसी भी अपनी फैमिली हिस्ट्री रिकवर करवाना चाहते हो, अपनी रूट्स नाल जुड़ना चाहते हो, तो तुसी साडे नाल राबता करो, क्योंकि आज तो 9 साल पहले मैं काम शुरू किया सी और उस तो बाद देखो देख पाकिस्तान में समझ लो कि एक रीत ही बह गई 47 दी स्टोरीज दे बारे दे विच। काफ़ी लोगों ने किया और मैं विचों प्रोग्राम छड़ दिता सी, लेकिन कुछ दोस्त मुसलसल राबता कर रहे हैं कि साढ़े पुरख जड़े ने उन्हां दी जमीन साड़ी धरती साडा घर बार साडा सारा कुछ साडा वतन इधर रह गया, तो उन्हां लोगों के दर्द नूं उन्हां दे विछोड़े नूं दूर करन वास्ते आपां दोबारा स्टेप बैक लिया और तुहाडे सामने अज हाज़र हो गए हैं। मेरे बड़े प्यारे दोस्त ने डॉक्टर दिलप्रीत सिंह साहनी US विच हुंदे ने, उन्हां दे ग्रेट ग्रैंडफादर जिहड़े ने सरदार बिशन सिंह साहनी जी ऑनरली मजिस्ट्रेट ऑफ बलकसर नॉर्थ वैसट पंजाब दे विच, ज़िला पहले जिलम सी हुण जिहड़ा है चकवाल है, उहदे विच इक टाउन है जिहनूं कि बलकसर कहा जांदा है। अगर बलकसर जिहड़ा है तुसी लाहौर तो इस्लामाबाद वाले फ्रीवे दे उत्ते मोटरवे दे उत्ते आओ ते तुहानू जिहड़ा इंटरचेंज है देखो साढ़े सामने उत्ते तुसी अगर देखदे हो तलागंग चकवाल और बलकसर, इत्थों तुसी एग्जिट करके ते ठीक 15 to 20 मिंटां विच उस टाउन दे विच पहुँच सकते हो। पर इन्हां दी कहानी जिहड़ी है बहुत डिफरेंट है। अगे तुहानू मैं दसदा रहा वां स्टोरीज उन्हां लोकां दे मुतलक जिहड़े कि कॉमन पीपल सन, बट ही वॉज़ अ बिग लैंड ऑनर, यानी कि इन्हां दे ग्रेट ग्रैंड फादर जिहड़े ने सरदार बिशन सिंह एक वड्डी जमीन दे मालक सन बलकसर दे विच, क्योंकि बलकसर जिहड़े लोग पाकिस्तान च रहिंदे ने उन्हां नूं पता है ऑयल फील्ड्स गैस फील्ड्स जिहड़ियां ने इस वेले सब तो ज़्यादा तुत और बलकसर दे विच ने, तलागंग दे विच ने, ज़िला चकवाल विच ने। तो सो पंजाब दा इह हिस्सा जिहड़ा बहुत ज़्यादा ज़रखेज़ साबित होया कादे वास्ते, नैचुरल गैस और पेट्रोलियम दे हवाले नाल। तो चलते हाँ अज असी यादा ताज़ियाँ करवाने हाँ सरदार दिलप्रीत सिंह जी दियाँ और उन्होंने दादा ग्रेट ग्रैंड फादर जिहड़े ने सरदार बिशन सिंह सानी। कीप इन टच, वेखते रहना, तो अज तुहानूं असी बहुत डिफरेंट जी स्टोरी सुनावांगे। और बलकसर शहर दे विच अजीत तुहानूं अज दस्सिया सी कि असी जिहड़ी स्टोरी करन वास्ते पहुंचे हाँ वो सरदार बिशन सिंह साहनी जी जिहड़े ने साहनी जिहड़े ने उन्हां दे पड़पोते जिहड़े ने, ठीक है जी, ग्रेट ग्रैंड सन जिहड़े उन्हां दे ने, उन्हां दी रिकमेंड दे उत्ते सरदार दिलप्रीत सिंह जी दे कहण दे उत्ते असी उन्हां दे परदादा जी दा घर लभन लई आए सी। वैसे तो गल बहुत पुरानी है कि जदों एंड ऑफ द खालसा राज है, द राइजिंग ऑफ द सिख राइजिंग ऑफ द ब्रिटिश पीरियड है, उस दौर की गल है। बट असी इस वेले पहले असी तहसील ऑफिस च गए, सानू बहुत रिस्पैक्ट मिली है। आई एम रियली वेरी ग्रेट थैंक्स टू तहसील ऑफिस कि उन्होंने बकायदा तौर पर साड़ी गल सुनी, साढ़े ना बड़े प्यार मुहब्बत दे नाल बोले, उन्होंने अपने एक सबऑर्डिनेट साढ़े नाल बजुर्ग बकायदा नाल भेजे उन्होंने कि तुसी पटवारखाने जाओ, है नाल पटवारखाना है। इन्ना वेलकमिंग स्टाफ मैं पूरे पंजाब दे विच होर किते नहीं देखा, जिस तरह कि मैं तुहानू पहले नीले दे विच लैके गया सी, उत्थे दा जिहड़ा पुलिस दा रिकॉर्ड सी किन्ना मेनटेन सीगा। ਆਪਾਂ ਗੱਲ ਕਰ ਦਿੰਦੇ ਹਾਂ ਜੀ ਫਲਾਣਾ ਪਟਵਾਰਖਾਨਾ ਪਟਵਾਰੀ ਇੱਦਾਂ ਇੱਦਾਂ, ਕਦੀ ਵੀ ਪੰਜੋ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ। ਸੋ ਉਸੇ ਚੀਜ਼ ਦੇ ਉੱਤੇ ਅਸੀਂ ਪਹੁੰਚੇ ਹਾਂ, ਭਾਈ ਸਾਹਿਬ ਨੇ ਸਾਨੂੰ 10 ਮਿੰਟ ਲਾ ਕੇ ਪੂਰੀ ਡਿਟੇਲ ਪਤਾ ਕਰਕੇ ਦਿੱਤੀ ਹੈ, ਕਿਉਂਕਿ ਇਹ ਓਰਲ ਹੈ ਸਾਡੇ ਕੋਲ ਜਿਹੜਾ ਇਸ ਵੇਲੇ ਰਿਕਾਰਡ ਇੱਥੇ ਮੌਜੂਦ ਹੈ 1935 to 1940 ਤੋਂ ਲੈ ਕੇ ਇਹਦਾ, ਉਸ ਤੋਂ ਪਹਿਲੇ ਵਾਲਾ ਰਿਕਾਰਡ ਨਹੀਂ ਹੈ, ਕਿਉਂਕਿ ਉਸ ਤੋਂ ਪਹਿਲੇ ਲੱਠੇ ਲਿਖੇ ਜਾਂਦੇ ਸੀ, ਉਸ ਤੋਂ ਪਹਿਲੇ ਕੱਪੜੇ ਲਿਖੇ ਜਾਂਦੇ ਸੀ,
ਅਤੇ ਉਹ ਚੀਜ਼ਾਂ ਜਿਹੜੀਆਂ ਨੇ ਉਹ ਹਿਸਟੋਰੀਕਲ ਹੋ ਗਈਆਂ, ਲਿਹਾਜ਼ਾ ਉਹਨਾਂ ਦੇ ਵਿੱਚੋਂ ਰਿਕਾਰਡ ਜਿਹੜੇ ਨੇ ਕਾਫੀ ਜ਼ਿਆਦਾ ਸਾਰੇ ਨੇ ਸਬਮਿਟ ਹੋ ਚੁੱਕੇ ਨੇ। ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਨੀਲੇ 'ਚ ਦੱਸਿਆ ਸੀ ਅਤੇ ਉਹਨਾਂ ਨੇ ਦੱਸਿਆ ਕਿ ਅਸੀਂ ਮਿਊਜ਼ੀਅਮ ਵਾਲਿਆਂ ਨੂੰ ਫੋਰਵਰਡ ਕਰ ਚੁੱਕੇ ਹਾਂ, ਅਤੇ ਇਸੇ ਤਰ੍ਹਾਂ ਬਾਕੀ ਡਿਪਾਰਟਮੈਂਟਸ ਦੇ ਵੀ ਜਿਹੜੇ ਰਿਕਾਰਡ ਨੇ ਉਹ ਸਾਰੇ ਇੱਥੋਂ ਮੂਵ ਹੋ ਚੁੱਕੇ ਨੇ ਕਿਉਂਕਿ ਬਹੁਤ ਪੁਰਾਣੇ ਹੋ ਚੁੱਕੇ ਸਨ। ਬਟ ਅਸੀਂ ਬਹੁਤ ਖੁਸ਼ ਹਾਂ ਕਿ ਇੱਕ ਹੋਰ ਫੈਮਿਲੀ ਜਿਹੜੀ ਹੈ ਬਲਕਸਰ ਦੀ, ਡਿਸਟ੍ਰਿਕਟ ਚਕਵਾਲ ਦੀ, ਓਲਡ ਜ਼ਿਲ੍ਹਾ ਜਿਹੜਾ ਸੀ ਉਹ ਜੇਹਲਮ ਦਾ ਸੀ, ਠੀਕ ਹੈ ਜੀ, ਹੁਣ ਜਿਹੜਾ ਉਹ ਚਕਵਾਲ ਹੈ ਅਸੀਂ ਬਲਕਸਰ ਦੇ ਵਿੱਚ, ਯਾਨੀ ਕਿ ਚਕਵਾਲ ਟੂ ਤਲਾਗੰਗ ਰੋਡ ਦੇ ਉੱਤੇ ਇੱਕ ਛੋਟਾ ਜਿਹਾ ਸਿਟੀ ਹੈ ਜਿਹੜਾ ਕਿ ਪਹਿਲੇ ਛੋਟਾ ਜਿਹਾ ਟਾਊਨ ਹੁੰਦਾ ਸੀ ਉਹਨੂੰ ਆਪਾਂ ਕਹਿੰਦੇ ਸੀ ਬਲਕਸਰ, ਠੀਕ ਹੈ ਜੀ। ਬਲਕਸਰ ਦੇ ਵਿੱਚ ਅਸੀਂ ਬੈਠੇ ਹੋਏ ਹਾਂ ਇਸ ਵੇਲੇ ਪਟਵਾਰਖਾਨੇ ਦੇ ਵਿੱਚ, ਔਰ ਸਰਦਾਰ ਬਿਸ਼ਨ ਸਿੰਘ ਜੀ ਜਿਹੜੇ ਨੇ ਉਹਨਾਂ ਦੀ ਕਨਫਰਮੇਸ਼ਨ ਹੋਈ ਹੈ ਕਿ ਜੀ ਬਿਲਕੁਲ ਉਹ ਇੱਥੇ ਰਹਿੰਦੇ ਸਨ, ਔਰ ਬਾਜ਼ਾਰ ਦੇ ਵਿੱਚ ਉਹਨਾਂ ਦਾ ਘਰ ਵੀ ਹੈ ਪੁਰਾਣੀ ਆਬਾਦੀ ਦੇ ਵਿੱਚ। ਬਟ ਉਹਨਾਂ ਦੀ ਲੈਂਡ ਰਿਕਾਰਡ ਦਾ ਬਹੁਤ ਜ਼ਿਆਦਾ ਪਤਾ ਨਹੀਂ ਮਿਲਦਾ ਕਿਉਂਕਿ ਬਹੁਤ ਪੁਰਾਣਾ ਸੀ, ਲੇਕਿਨ ਉਹਨਾਂ ਦੱਸਿਆ ਕਿ ਵੀ ਉਹ ਕਲੋਥ ਮਰਚੈਂਟ ਸੀਗੇ ਕਿਉਂਕਿ ਉਸ ਦੌਰ ਦੇ ਵਿੱਚ ਕਾਫੀ ਵੱਡੇ ਵੱਡੇ ਨਾਮ ਗੁਜ਼ਰੇ ਨੇ ਕਲੋਥ ਮਰਚੈਂਟ ਦੇ। ਮੈਂ ਕੋਸ਼ਿਸ਼ ਕਰਾਂਗਾ ਕਿ ਜਿਹੜਾ ਮੇਰੇ ਕੋਲ ਨੀਲੇ ਦੇ ਥਾਣੇ ਦਾ ਜਿਹੜਾ ਰਿਕਾਰਡ ਹੈ ਉਸ ਵੇਲੇ ਇੱਕ ਮਸਰੂਕਾ ਚੋਰੀ ਦਾ ਮੈਂ ਜ਼ਿਕਰ ਕੀਤਾ ਸੀ ਉਸ ਵੇਲੇ ਕਿ ਕਿਸੇ ਦੀ ਸਾਣੀਆਂ ਦੀ ਹੱਟੀ ਦੇ ਵਿੱਚੋਂ ਚੋਰੀ ਹੋਈ ਸੀ ਅਤੇ ਉਹ ਕਿੰਨਾ ਮਲਮਲ ਗਿਆ ਸੀ, ਕਿੰਨਾ ਉਹਦੇ 'ਚੋਂ ਖੱਦਰ ਗਿਆ ਸੀ, ਕਿੰਨਾ ਉਹਦੇ 'ਚੋਂ ਧਾਗਾ ਗਿਆ ਸੀ, ਉਹ ਸਾਰੀ ਮੇਰੇ ਕੋਲ ਡਿਟੇਲ ਜਿਹੜੀ ਹੈ ਮੌਜੂਦ ਹੈ ਪਿਛਲੇ  6 ਸਾਲ ਤੋਂ। ਤਾਂ ਕੋਸ਼ਿਸ਼ ਕਰਾਂਗੇ ਉੱਥੇ ਮਿਕਸ ਐਂਡ ਮੈਚ ਕਰਨ ਦੀ। ਆਪਾਂ ਲੱਭ ਕੀ ਰਹੇ ਹਾਂ? ਆਪਾਂ ਲੱਭਣ ਵਾਸਤੇ ਆਏ ਸੀ ਕਿ ਸਰਦਾਰ ਬਿਸ਼ਨ ਸਿੰਘ ਜਿਨ੍ਹਾਂ ਕੋਲ ਓਨਰਲੀ ਮੈਜਿਸਟਰੇਟ ਦੀ ਪਾਵਰ ਵੀ ਸੀ ਉਸ ਵਕਤ। ਤੁਹਾਨੂੰ ਪਤਾ ਜਿਹੜੇ ਓਨਰਲੀ ਮੈਜਿਸਟਰੇਟ ਹੁੰਦੇ ਸਨ ਉਹਨਾਂ ਨੂੰ ਕੋਈ ਗੌਰਮੈਂਟ ਵੱਲੋਂ ਤਨਖਾਹ ਨਹੀਂ ਸੀ ਮਿਲਦੀ, ਉਹ ਇੱਕ ਰਿਸਪੈਕਟਿਡ ਇੱਕ ਪੋਜੀਸ਼ਨ ਹੁੰਦੀ ਸੀ। ਫਿਰ ਉਹਨਾਂ ਦੇ ਅੱਗੇ ਬੇਟੇ ਸਨ ਸਰਦਾਰ ਮਹਿੰਦਰ ਸਿੰਘ, ਠੀਕ ਹੈ ਜੀ। ਸਰਦਾਰ ਮਹਿੰਦਰ ਸਿੰਘ ਜਿਹੜੇ ਸੀ ਉਹ ਐਗਰੀਕਲਚਰ ਹੀ ਕਰਦੇ ਸਨ। ਅੱਗੋਂ ਉਹਨਾਂ ਦੇ 3 ਬੇਟੇ ਸਨ, ਸਰਦਾਰ ਹਰਜੀਤ ਸਿੰਘ ਸਾਨੀ, ਇੰਦਰਬੀਰ ਸਿੰਘ ਸਾਨੀ, ਔਰ ਇੱਕ ਬੇਟੇ ਸਨ ਉਹਨਾਂ ਦੇ ਸਤਬੀਰ ਸਿੰਘ ਸਾਨੀ। ਸਰਦਾਰ ਸਤਬੀਰ ਸਿੰਘ ਦੇ ਅੱਗੋਂ 2 ਬੇਟੇ ਸਨ, ਠੀਕ ਹੈ ਜੀ, ਜੋ ਹਾਲ ਮੁਕਾਮ ਇਸ ਵੇਲੇ USA ਦੇ ਵਿੱਚ ਨੇ, ਠੀਕ ਹੈ ਜੀ, ਸਰਦਾਰ ਦਿਲਪ੍ਰੀਤ ਸਿੰਘ ਔਰ ਸਰਦਾਰ ਜੈਦੀਪ ਸਿੰਘ, ਠੀਕ ਹੈ ਜੀ। ਇਹ 2 ਬੇਟੇ ਨੇ, ਔਰ ਡਾਕਟਰ ਦਿਲਪ੍ਰੀਤ ਸਿੰਘ ਜਿਹੜੇ ਨੇ ਉਹ ਡਾਕਟਰੇਟ ਕਰ ਗਏ, ਸੋ ਹੀ ਇਜ਼ ਨੋ ਡਾਕਟਰ ਦਿਲਪ੍ਰੀਤ ਸਿੰਘ ਸਾਹਨੀ। ਔਰ ਉਹਨਾਂ ਦੇ ਅੱਗੋਂ ਇੱਕ ਹੀ ਕੁੱਲ ਦੇ ਵਿੱਚ ਇੱਕ ਹੀ ਬੇਟੇ ਨੇ ਜਿਨ੍ਹਾਂ ਦਾ ਨਾਮ ਹੈ ਨਿਵਾਨ ਪੌਲ ਸਿੰਘ। ਨਿਵਾਨ ਪੌਲ ਸਿੰਘ ਯਾਨੀ ਕਿ ਕਹਿ ਲਵੋ ਤੁਸੀਂ ਕਿ 4th ਜੈਨ ਜਿਹੜੀ ਹੈ, ਆਪਾਂ ਉਹਦਾ ਵੀ ਜ਼ਿਕਰ ਕਰ ਰਹੇ ਹਾਂ ਕਿਉਂਕਿ ਕੁਛ ਲੋਕ ਬਹੁਤ ਜ਼ਿਆਦਾ ਕੀਨ ਹੁੰਦੇ ਨੇ ਕਿ ਸਾਨੂੰ ਸਾਡੀ ਫੈਮਿਲੀ ਬੈਕਗਰਾਊਂਡ ਜਿਹੜੀ ਹੈ ਸਾਨੂੰ ਲੱਭ ਕੇ ਦਿਓ ਬਾਬਾ ਜੀ। ਅਤੇ ਕੰਮ ਤਾਂ ਬਹੁਤ ਔਖਾ, ਲੇਕਿਨ ਕਦੀ ਵੀ ਉਹ ਚੀਜ਼ ਮੁਸ਼ਕਿਲ ਨਹੀਂ ਹੁੰਦੀ ਜਿਹਨੂੰ ਤੁਸੀਂ ਦਿਲ ਨਾਲ ਲੱਭਣਾ ਸ਼ੁਰੂ ਕਰਦੇ ਹੋ। ਅਤੇ ਸੋ ਮੈਂ ਤੁਹਾਨੂੰ ਥੋੜ੍ਹਾ ਜਿਹਾ ਪਹਿਲੇ ਦੱਸਦਾ ਕਿ ਕਲੇਨਸ ਜਿਹੜੀਆਂ ਸਾਹਨੀ ਕਹਿ ਰਹੇ ਨੇ ਇਹ ਖੱਤਰੀਆਂ ਦੀ ਕਲੇਨਸ ਨੇ ਜਿਨ੍ਹਾਂ ਨੂੰ ਖੋਖਰਣ ਬਰਾਦਰੀ ਕਿਹਾ ਜਾਂਦਾ। ਖੋਖਰਣ ਬਰਾਦਰੀ ਦੀਆਂ ਕਿੰਨੀਆਂ ਗੋ ਨੇ ਸਬਲਿਟਸ ਨੇ? ਉਹਨਾਂ ਦੀਆਂ 9 ਨੇ, ਜਿਨ੍ਹਾਂ ਦੇ ਵਿੱਚੋਂ ਸਾਣੀ ਨੇ, ਸਵਾਣੀ ਨੇ, ਚੱਡੇ ਨੇ, ਝੰਡੋਂਕ ਨੇ, ਆਨੰਦ ਨੇ, ਬਖਸ਼ੀ ਨੇ, ਸੇਠੀ ਨੇ ਅਤੇ ਛਾਣੇ ਨੇ, ਠੀਕ ਹੈ ਜੀ। ਅਤੇ ਇਹ ਸਾਰੀ ਕਲੈਨਸ ਜਿਹੜੀਆਂ ਸਨ ਉਹ ਖੱਤਰੀਆਂ ਦੀਆਂ ਸਨ। ਸੋ ਆਪਾਂ ਅੱਜ ਕਹਿ ਲਵੋ ਤੁਸੀਂ ਕਿ ਜਿਹੜੇ ਖੋਖਰਹਿਣ ਬਰਾਦਰੀ ਹੈ ਉਹਨਾਂ ਦੀ ਹੀ ਹਿਸਟਰੀ ਜਿਹੜੀ ਹੈ ਫਰੋਲਣ ਵਾਸਤੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਹਾਂ। ਔਰ ਭਾਈ ਸਾਹਿਬ ਕੀ ਨਾਮ ਆਪਣਾ? ਗੁਲਾਮ ਅਕਬਰ। ਔਰ ਭਾਈ ਸਾਹਿਬ ਦੇਖੋ ਜੀ, ਗੁਲਾਮ ਅਕਬਰ ਔਰ ਵੈਰੀ ਯੰਗ ਜਮਸ਼ੇਦ ਸਾਹਿਬ ਜਿਹੜੇ ਨੇ ਇਹ ਸਬਆਰਡੀਨੇਟਸ ਨੇ ਇਸ ਆਫਿਸ ਦੇ, ਬਟ ਦੇ ਆਰ ਪਰਫੋਰਮਿੰਗ ਵੈਰੀ ਵੈਲ ਜੋਬ। ਆਈ ਐਮ ਵੈਰੀ ਥੈਂਕਫੁਲ ਟੂ ਦੈਮ ਕਿ ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਬਹੁਤ ਸੋਹਣਾ ਹੈ। ਤੁਸੀਂ ਅਗਰ ਕੈਮਰੇ ਦੀ ਨਜ਼ਰ ਨਾਲ ਦੇਖੋ ਕਿੱਡਾ ਸੋਹਣਾ ਰਿਕਾਰਡ ਇਹਨਾਂ ਨੇ ਮੇਨਟੇਨ ਰੱਖਿਆ। ਮੇਰਾ ਖਿਆਲ ਹੈ ਕਿ ਬਹੁਤ ਜਲਦ ਲੱਭ ਕੇ, ਇੰਨੀ ਜਲਦੀ ਲੱਭ ਕੇ ਰਿਕਾਰਡ ਦੇਣਾ ਕੋਈ ਆਸਾਨ ਕੰਮ ਨਹੀਂ ਹੈ। ਕੁਛ ਪੁਰਾਣੇ ਖਾਤੇ ਖਤਵਾਉਣੀਆਂ ਹੋਣੀਆਂ ਸਨ। ਇਹ ਕੱਪੜਾ ਦਿਖਾਓ ਜੀ ਜ਼ਰਾ, ਇਹ ਦੇਖੋ ਜੀ, ਕੈਮਰਾ ਨੇੜੇ ਲੈ ਕੇ ਆਓ, ਇਹਦਾ ਤੁਸੀਂ ਖੋਲੋ ਥੋੜ੍ਹਾ ਜਿੰਨਾ। ਵਾਓ, ਕਿਆ ਬਾਤ ਹੈ ਜੀ। ਇਹ ਉਹ ਹੈ ਜਿਹਨੂੰ ਕਿ ਪੁਰਾਣਾ ਲੱਠਾ ਕਿਹਾ ਜਾਂਦਾ ਸੀ। ਉਹ ਦੇਖੋ ਤੁਸੀਂ ਕਿ ਇਹਨਾਂ ਕੋਲ ਇਹ ਅੱਜ ਵੀ ਉਹ ਰਿਕਾਰਡ ਜਿਹੜਾ ਸ਼ਹਿਰ ਦਾ ਉਹ ਲੱਠਿਆਂ ਦੀ ਸੂਰਤ ਦੇ ਵਿੱਚ ਅਮੇਜ਼ਿੰਗ ਹੈ ਜੀ। ਕਿਹੜਾ ਕੱਪੜਾ? ਲੱਠਾ ਹੀ ਹੈ। ਲਓ ਜੀ, ਮੈਨੂੰ ਦੱਸਦੇ ਸਨ, ਬੜੇ ਦੋਸਤ ਦੱਸਦੇ ਸਨ, ਖਾਸ ਕਰਕੇ ਆਨੰਦ ਫੈਮਿਲੀ ਦੇ ਦਿੱਲੀ ਤੋਂ, ਕਿ ਸਾਡਾ ਜਿਹੜਾ ਲੱਠੇ ਦਾ ਕੱਪੜਾ ਸੀ ਮੌਜੂਦ ਸੀ। ਕੈਨੇਡਾ ਤੋਂ ਵੀ ਇੱਕ ਵੀਰ ਨੇ ਮੈਨੂੰ ਤਸਵੀਰ ਭੇਜੀ ਸੀ, ਉਹਦੇ ਕੋਲ ਅੱਜ ਤੱਕ ਲੱਠੇ ਦਾ 1 ਗਜ਼ ਦਾ ਪੀਸ ਜਿਹੜਾ ਉਹਦੇ 'ਤੇ ਉਹਨਾਂ ਦੀ ਡੀਮਾਰਕੇਸ਼ਨ ਉਹਨਾਂ ਦੇ ਘਰ ਦੀ ਬੂਰੇਵਾਲਾ ਦੀ ਮੌਜੂਦ ਸੀ, ਕਿਉਂਕਿ ਬੂਰੇਵਾਲਾ ਇਜ਼ ਅ ਵੈਰੀ ਨਿਊ ਸਿਟੀ ਇਨ ਅ ਬ੍ਰਿਟਿਸ਼ ਪੀਰੀਅਡ। ਸੋ ਦੈਟਸ ਵੈਰੀ ਈਜ਼ੀ ਟੂ ਫਾਊਂਡ, ਕਿ ਵੀ ਉਹਨੂੰ ਲੱਭਣਾ ਬਹੁਤ ਆਸਾਨ ਸੀ, ਬਟ ਬਹੁਤ ਹੀ ਐਕਸਪੈਂਸਿਵ ਪ੍ਰੋਪਰਟੀ ਸੀ। ਸੋ ਤੁਸੀਂ ਇਹ ਦੇਖੋ ਕਿ ਅੱਜ ਵੀ ਇਸ ਜਗ੍ਹਾ ਦੇ ਉੱਤੇ ਇਹ ਬਲਕਸਰ ਦਾ ਜੀ। ਵਾਓ, ਇਹ ਕਿੰਨਾ ਵੱਡਾ ਕੱਪੜਾ ਹੈ ਜੀ।
ਇਹ ਦੇਖੋ ਜੀ ਇਹਦੇ ਚ ਰੋਡ ਗਲੀਆਂ ਖੱਤੇ ਖਤਵਾਣੀਆਂ ਖਸਰੇ ਉਹ ਸਾਰੇ ਨੇ ਐਗਰੀਕਲਚਰ ਲੈਂਡ ਵੀ ਹੈ ਔਰ ਰੈਜ਼ੀਡੈਂਸ਼ੀਅਲ ਵੀ ਹੈ ਉਸ ਤੋਂ ਪੁਰਾਣਾ ਜਿਹੜਾ ਤੁਹਾਨੂੰ ਮਿਲ ਰਿਹਾ ਇਹ ਦੇਖੋ ਤੁਸੀਂ ਅਮੇਜ਼ਿੰਗ ਯਾਰ ਦੈਟਸ ਡ੍ਰੀਮ ਕਮ ਟਰੂ ਮੇਰੀ ਇੱਕ ਕਹਿ ਲਵੋ ਤੁਸੀਂ ਕਿ ਇੱਕ ਮੈਂ ਤੁਹਾਨੂੰ ਦੱਸਣਾ ਵਾਂ ਇਹਦੇ 'ਤੇ ਲਿਖਿਆ ਹੋਇਆ ਵਾਓ ਇਹ 1985 ਤੋਂ 86 ਦੇ ਜਿਹੜੇ ਨੇ ਵਲਦੀਅਤ ਨੰਬਰ ਹੈ ਤਹਿਸੀਲ ਉਹ ਜ਼ਿਲ੍ਹਾ ਚਕਵਾਲ ਹੈ ਔਰ ਇਹਦੇ 'ਚ ਡਾਇਰੈਕਸ਼ਨ ਵੀ ਲਿਖੀਆਂ ਹੋਈਆਂ ਨੇ ਔਰ ਸੇਮ ਜਿਹੜਾ ਉਹ ਕੱਪੜੇ ਦੇ ਉੱਤੇ ਲਿਖਿਆ ਹੋਇਆ ਉਸੇ ਤਰ੍ਹਾਂ ਦਾ ਰਿਕਾਰਡ ਜਿਹੜਾ ਇਹ ਤੁਹਾਡੇ ਕੋਲ ਉਹਨਾਂ ਨੇ ਜਿੱਥੋਂ ਜਿੱਥੋਂ ਖਰਾਬ ਹੋਇਆ ਉਹਨੂੰ ਪੈਚਿਸ ਵੀ ਲਾਏ ਹੋਏ ਨੇ ਬੁਕਰਮ ਦੇ ਨਾਲ ਪੈਚਿਸ ਜਿੱਥੋਂ ਲੱਗੇ ਹੋਏ ਨੇ ਉੱਥੋਂ ਉਹਨਾਂ ਨੇ ਉਹਦੇ ਤੋਂ ਨਵਾਂ ਕੱਪੜਾ ਤਿਆਰ ਕੀਤਾ ਤਾਂ ਕਿ ਅਗਰ ਇਹ ਚੀਜ਼ ਜਿਹੜੀ ਹੈ ਉਸ ਤੋਂ ਬਾਅਦ ਇਹ ਤੁਸੀਂ ਦੇਖੋ ਕੈਲਕੂਲੇਸ਼ਨ ਪਰਸ਼ੀਅਨ ਟੈਕਸ ਦੇ ਵਿੱਚ ਜਿਹੜਾ ਕਿ ਪੈਮਾਨਾ ਬਾ ਹਿਸਾਬ ਪੈਮਾਨਾ ਬਾ ਹਿਸਾਬ ਜਿਹੜਾ ਤੁਸੀਂ ਕਹਿੰਦੇ ਨੇ ਕਿ ਲੈਂਡ ਆਫ ਕੈਲਕੂਲੇਸ਼ਨ ਠੀਕ ਹੈ ਜੀ ਇੰਗਲਿਸ਼ ਦੇ ਵਿੱਚ ਅਤੇ ਉਰਦੂ ਦੇ ਵਿੱਚ ਜਿਹੜਾ ਪੈਮਾਨਾ ਆ ਜਾਂਦਾ ਔਰ ਪੈਮਾਨਾ ਇਜ਼ ਦਾ ਵਰਡਿੰਗ ਆਫ ਦਾ ਪਰਸ਼ੀਅਨ ਸੋ ਬਹੁਤ ਜ਼ਿਆਦਾ ਸਾਰੀਆਂ ਸਾੜੀਆਂ ਦੇਖੋ ਤੁਸੀਂ ਇਹ ਵੀ ਲਿਖਿਆ ਹੋਇਆ ਸ਼ਜਰਾ ਪਾਰਚਾ ਤਰਮੀਮ ਯਾਨੀ ਕਿ ਲੈਂਡ ਜਿਹੜੀਆਂ ਡਿਵਾਈਡ ਹੁੰਦੀਆਂ ਜਾ ਰਹੀਆਂ ਨੇ ਛੋਟੀਆਂ ਹੁੰਦੀਆਂ ਜਾ ਰਹੀਆਂ ਨੇ ਕਿਹਦੀ ਜ਼ਮੀਨ ਕਿਹਨੂੰ ਪਈ ਹੈ ਕਿੰਨੀ ਲੈਂਡ ਕਿਹਦੇ ਕੋਲ ਹੈ ਕਿਹੜੀ ਗਲੀ ਵਿੱਚ ਨਵੀਂ ਬਣ ਗਈ ਹੈ ਕਿਹੜਾ ਮੁਹੱਲਾ ਨਵਾਂ ਬਣ ਗਿਆ ਦੈਟਸ ਦਾ ਅਮੇਜ਼ਿੰਗ ਪਾਰਟ ਆਫ ਅਵਰ ਕਲਚਰ ਕਿ ਸਟਿਲ ਇਹ ਪੇਸ਼ਾ ਬਦਨਾਮ ਬਹੁਤ ਹੈ ਬਟ ਇਹਦੇ 'ਤੇ ਮਿਹਨਤ ਵੀ ਬਹੁਤ ਹੈ ਕੋਈ ਬੰਦਾ ਸਾਰੇ ਮੈਂ ਕਿਹਾ ਇੱਕ ਜੈਸੇ ਨਹੀਂ ਹੁੰਦੇ ਮੈਂ ਤਾਂ ਹੈਰਾਨ ਹੋ ਰਿਹਾ ਵਾਂ ਔਰ ਮੇਰੇ ਲਈ ਇਟਸ ਅ ਵੈਰੀ ਨਿਊ ਫੋਰ ਮੀ ਕਿ ਓਲਡ ਰਿਕਾਰਡ ਜਿਹੜਾ ਉਹ ਕੱਪੜੇ ਵਾਲਾ ਵੀ ਇਹਨਾਂ ਕੋਲ ਮੌਜੂਦ ਹੈ ਉਮੀਦ ਹੈ ਡਾਕਟਰ ਦਿਲਪ੍ਰੀਤ ਸਿੰਘ ਜੀ ਤੁਸੀਂ ਦੇਖ ਕੇ ਖੁਸ਼ ਹੋਵੋਗੇ ਜਿਸ ਵੇਲੇ ਤੁਸੀਂ ਪਾਕਿਸਤਾਨ ਆਓਗੇ ਅਸੀਂ ਤੁਹਾਨੂੰ ਇਸ ਜਗ੍ਹਾ 'ਤੇ ਲੈ ਕੇ ਆਵਾਂਗੇ ਪੂਰੀ ਰਿਸਪੈਕਟ ਦੇ ਨਾਲ ਲੈ ਕੇ ਆਵਾਂਗੇ ਔਰ ਤੁਹਾਨੂੰ ਦਿਖਾਵਾਂਗੇ ਕਿ ਦੇਖੋ ਇਹ ਸਾਰਾ ਰਿਕਾਰਡ ਪਿਆ ਹੈ ਲੇਕਿਨ ਕਿਉਂਕਿ ਤੁਹਾਡੇ ਗ੍ਰੇਟ ਗ੍ਰੈਂਡ ਫਾਦਰ ਜਿਹੜੇ ਨੇ ਸਰਦਾਰ ਬਿਸ਼ਨ ਸਿੰਘ ਸਾਨੀ ਉਹ ਗੁਜ਼ਰੇ ਨੇ ਆਫਟਰ ਦਨ ਦੀ ਜਿਹੜਾ ਅਰਲੀ ਪੀਰੀਅਡ ਸੀਗਾ ਬ੍ਰਿਟਿਸ਼ ਦਾ ਉਹਦਾ ਰਿਕਾਰਡ ਜਿਹੜਾ ਹੁਣ ਉਹ ਬਹੁਤ ਪੁਰਾਣਾ ਔਰ ਖਸਤਾ ਹੋ ਚੁੱਕਿਆ ਜਿਹਦੀ ਵਜ੍ਹਾ ਨਾਲ ਇੱਥੇ ਮੌਜੂਦ ਨਹੀਂ ਹੈ ਲੇਕਿਨ ਉਹ ਕਿਤੇ ਨਾ ਕਿਤੇ ਮੌਜੂਦ ਹੋਏਗਾ ਕਿਉਂਕਿ ਉਸ ਵੇਲੇ ਜ਼ਿਲ੍ਹਾ ਜੇਲਮ ਸੀ ਮੇ ਬੀ ਹੋ ਸਕਦਾ ਉਹ ਡਿਸਟ੍ਰਿਕਟ ਜੇਲਮ ਦੇ ਵਿੱਚ ਕਿਸੇ ਹੈੱਡ ਆਫਿਸ ਦੇ ਵਿੱਚ ਪਿਆ ਹੋਵੇ ਕਿਉਂਕਿ ਵੰਡ ਤੋਂ ਬਾਅਦ ਜਦੋਂ ਨਵਾਂ ਜ਼ਿਲ੍ਹਾ ਬਣਿਆ ਅਤੇ ਇਹ ਬਹੁਤ ਓਲਡ ਜ਼ਿਲ੍ਹਾ ਨਹੀਂ ਹੈ ਆਪਣਾ ਚਕਵਾਲ ਕਿਉਂਕਿ ਤੁਸੀਂ ਮੈਨੂੰ ਖੁਦ ਦੱਸਿਆ ਸੀ ਕਿ ਜੇਲਮ ਪਹਿਲੇ ਜ਼ਿਲ੍ਹਾ ਸੀ ਔਰ ਉਸ ਤੋਂ ਬਾਅਦ 85-86 ਯਾਨੀ ਕਿ ਤੁਸੀਂ 30-35 ਈਅਰਸ ਓਲਡ ਹੈ ਅਤੇ ਇਸ ਵਾਸਤੇ ਥੋੜ੍ਹਾ ਜਿੰਨਾ ਅਗਰ ਫਿਰ ਵੀ ਤੁਸੀਂ ਚਾਹੁੰਦੇ ਹੋ ਤਾਂ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਕਿਸੇ ਤਰੀਕੇ ਦੇ ਨਾਲ ਉੱਥੋਂ ਜੇਲਮ ਤੋਂ ਵੀ ਆਪਣੇ ਡਿਪਟੀ ਕਮਿਸ਼ਨਰ ਸਾਹਿਬ ਅਸਿਸਟੈਂਟ ਕਮਿਸ਼ਨਰ ਸਾਹਿਬ ਕਿਉਂਕਿ ਸਾਡੀ ਸੇਵਾ ਚੱਲ ਰਹੀ ਹੈ ਉੱਥੇ ਰੋਹਤਾਸ ਕਿਲ੍ਹੇ ਦੇ ਨਾਲ ਥੱਲੇ ਅਤੇ ਆਪਾਂ ਰਿਕੁਐਸਟ ਕਰ ਸਕਦੇ ਹਾਂ ਬਹੁਤ ਬਹੁਤ ਹੀ ਮਿਹਰਬਾਨੀ ਹੈ ਇੱਥੇ ਦੇ ਪਟਵਾਰਖਾਨੇ ਦੀ ਔਰ ਇੱਥੇ ਦੇ ਆਫਿਸ ਦੀਆਂ ਅਗੇਨ ਆਈ ਐਮ ਵੈਰੀ ਥੈਂਕਸਫੁੱਲ ਕਿ ਇਹਨਾਂ ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਐਟਲੀਸਟ ਅਸੀਂ ਹਿਸਟਰੀ ਦੇ ਇੱਕ ਹੋਰ ਪੰਨੇ ਦੇ ਉੱਤੇ ਪਹੁੰਚੇ ਇੱਕ ਹੋਰ ਫੈਮਿਲੀ ਨੂੰ ਉਹਨਾਂ ਦੀ ਰੂਟਸ ਦੇ ਨਾਲ ਉਹਨਾਂ ਦੀਆਂ ਜੜ੍ਹਾਂ ਦੇ ਨਾਲ ਡੀਪ ਰੂਟਸ ਦੇ ਨਾਲ ਦੁਬਾਰਾ ਵਾਪਸ ਲੈ ਕੇ ਆਏ ਹਾਂ ਜਿਹਨੂੰ ਕਿ ਆਪਾਂ ਚੈਪਟਰ ਕਹਿੰਦੇ ਹਾਂ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ ਵਿਛੋੜਾ ਔਰ ਖੋਰੇ ਸੱਚ ਸੰਤਾਲੀ ਦੇ ਹਾਜ਼ਰ ਹੁੰਦੇ ਹਾਂ ਥੋੜ੍ਹੀ ਦੇਰ ਬਾਅਦ ਲੈ ਕੇ ਚੱਲਦੇ ਹਾਂ ਤੁਹਾਨੂੰ ਅਸੀਂ ਉਸ ਜਗ੍ਹਾ ਦੇ ਉੱਤੇ